ਨਿਕਲਦੀ ਚੀਆਂ ਮਾਰੇ ਮੈਂ ਐਸਾ ਉਹਨਾਂ ਨੇ ਜਨਾਬ ਮਿੱਟੀ ਦਾ ਦਾਣਾ ਲਿਆ ਰਿਹਾ ਕਿ ਨਾ ਕਾਰ ਸਾਹਿਬ ਬਰੀਫ ਕਰੋ ਥੋੜਾ ਜਿਹਾ ਇਹਦੇ ਬਾਰੇ। ਉਹ ਬੈਠਾ ਇਹਦੇ ਵਿੱਚ ਉਹ ਵੀ ਇਹਦੇ ਘਰ ਨੇ ਜਨਾਬ ਉਹ ਵੀ ਪਰਿੰਦਾ ਹੈ ਬੜਾ ਪਿਆਰਾ ਪਰਿੰਦਾ ਗਾਂ ਦਾ ਜ਼ਿਕਰ ਆਇਆ ਇਹ ਉਹਨਾਂ ਦੇ ਘਰ ਨੇ ਕਿੱਥੇ ਘਰ ਬੈਠੇ ਜ਼ੂਮ ਕਰਦੇ ਕੁਦਰਤ ਹੈ ਜੀ ਉਹਦੀ ਦੇਖੋ ਪੁੱਛੋ ਕਿ ਬੰਦਾ ਜਾਣ ਦੇ ਉਹ ਪਰੇਸ਼ਾਨ ਹੁੰਦੇ ਨੇ ਤਾਂ ਕਰੋਗੇ ਨਾ ਨਜ਼ਰ ਆਏਗੀ